देखो दोस्तों, है तो यह हैंडमेड नोट्स ने, शायद तुहानू मेरी राइटिंग समझ ना आवे, बट जे थोड़ा जिहा ध्यान ला के इसनों रीड कर लोगों तो समझ लोगों काफ़ी इंपोर्टेंट जिहड़े पॉइंट ने पंजाब जीके दे रिगार्डिंग इस विच मैं कवर किए हुए हैं, जिहड़े एग्जाम डायरैक्टली इस तरह के पॉइंट्स ही अपने तो पूछे जाते हैं, समझण की इसनों कोशिश कर लो। जो तुहानू समझ च आ गई तो ठीक है, वरना मैं यही सारा सिलेबस है, यही सारा टॉपिक तुहानू प्रेजेंटेशन बना के भी समझा देंगे, बट बस होगा कि ज़्यादा टाइम वेस्ट होगा। पहले मैं प्रेजेंटेशन बनानी पवेगी, उस तो बाद उसकी वीडियो रिकॉर्ड करनी पवेगी, तो सारा मैटर जिहड़ा यही होगा वह बस टाइम ज़्यादा वेस्ट करवा देंगे। इन्ने टाइम से मैं तुम्हें दो तीन क्लासा होर तुहाडे वास्ते रेडी कर देंगे। तो दोस्तों वीडियो में कमेंट करके दस दो जे तुसी इस तरह ही नोट्स थ्रू हैंडमेड नोट्स थ्रू पढ़ना चाहते हो तो ओके है, वरना मैं प्रेजेंटेशन द्वारा भी तुम्हें पढ़ा देंगे। ओके, एंड इस PDF के एक दो पेज है जो ब्लर ने थोड़े जे, बाकी की जी PDF है बाकी सारी क्लीयर है, तो तुम्हें चंगी तरह समझ आएगी। हूँ जो भी मैं बोल रहा तुम वो राइट डाउन जरूर कर दो। तो हूँ जो तुम्हें यह समझ नहीं आ रहा तो जो भी मैं बोल रहा उसनों तुसी समझ के राइट डाउन कर दो। पॉइंट नंबर 1 की है, पंजाब का नाम डैश के सुमेल नाल बनया है। पंज प्लस आब मतलब पंज मतलब पानी है, पंज मतलब पंज आब मतलब पानी, तो पंजाब का नेम है जिहड़ा ये पंज प्लस आब दे सुमेल नाल बनया होया है। तो पॉइंट नंबर 2 की कहिंदा है, पंजाब नूं बनाउण वाली पंज नदियां दे नाम, तो सतलुज ब्यास रवि चनाब। यह काफ़ी इंपोर्टेंट पॉइंट ने, एग्जाम में डायरैक्टली पूछा जाता है, तो यह FCI दे एग्जाम वास्ते ते PSSB क्लर्क वास्ते काफ़ी इंपोर्टेंट पॉइंट्स ने, दोनों एग्जामों में यह वीडियो तुहाडे लई हैल्पफुल साबित होगी। पॉइंट नंबर 3 की गल करिए, पंजाब का वैदिक नाम की सी, पंजाब नूं वैदिक वैदकाल सप्त सिंधु के नाम नाल जाणिया जांदा सी। पॉइंट नंबर 4 की कहिंदा है, रामायण महाभारत पुराण के समय पंजाब का नाम की सी, तां पंचनंद अते ब्रह्मवर्ता पंजाब का नाम सी। दोस्तों यह पंजाब जीके शुरू तो आप स्टार्ट की है, शुरू तो लैके जो भी पंजाब जीके के अंडर आता वो सारा आप 3-4 क्लासों में कवर कर लेंगे। तो पॉइंट नंबर 5 की कहिंदा, ग्रीक के समय में पंजाब का नाम की सी, तां पेंटापोटामिया ग्रीक के समय में पंजाब का नाम सी। चीनी यात्री ह्यून सांग जो भारत आया सी तो उस समय पंजाब का नाम की सी, तां सिकाई टी नाल स्टार्ट हुंदा सी, वैसे टी इत्थे साइलेंट है, तो सिकाई उन्होंने नाम दिता सी ह्यून सांग ने। तो पॉइंट नंबर 7 की कहिंदा, मुगल एंड महाराजा रणजीत सिंह के समय पंजाब का नाम की सी, तो उस टाइम पंजाब का नाम सूबा ए लाहौर सी। तो पॉइंट नंबर 8 की गल करिए, जो तुर्की लोग भारत आए सन उस समय पंजाब का नाम पंजाब रखा गया सी, तो जिहड़ा अजोका पंजाब है यह तुर्की लोगों का नाम दिता हुआ नाम है, उदों तो लैके हुण तक पंजाब यही चल रहा है। तो पॉइंट नंबर 9 की गल करिए, वैदिक समय दौरान पंजाब दी सीमावां कित्थों तक फैलिया हुआ सी, ये इंदुस नदी तो लैके सरस्वती रिवर तक, जिसके अंदर 7 नदियां आउंदी सी उत्थे तक पंजाब फैलिया हुआ सी। तुसीं ये जाल देख सकते हो, ये जिहड़ी मैं ड्रॉ कीती हुई है यह नदियां ने, तो इधरों तुसीं इंदुस देख सकते हो उपर, तो नीचे तुसीं सतलुज देख सकते हो, इत्थे तक पूरा पंजाब फैलिया हुआ सी। तो इसके अंदर जिहड़ी हर नदियां आउंदी ने सहायक नदी जैलम रावी चिनाब ते ब्यास इसके अंदर आउंदियां ने। एंड इस तो बाद पॉइंट नंबर 10 की गल करिए, मौर्या और कुशाण वंश के समय दौरान पंजाब दी सीमावां कित्थे तक फैलिया हुई सी, हिंदू कश तो लैके तक्षशिला तक जिहड़ी पंजाब दी सीमावां फैलिया हुई सी। पॉइंट नंबर 17 की गल करिए, दिल्ली सल्तनत समय दौरान पंजाब दी सीमावां कित्थे तक फैलिया हुई सी, लाहौर तो लैके पेशावर तक जिहड़ी दिल्ली सल्तनत के दौरान टाइम दौरान पंजाब दी सीमावां सन। तो पॉइंट नंबर 18 की गल करिए, मुगलों के दौरान पंजाब दी सीमावां कित्थे तक फैलिया हुई सी, लाहौर तो लैके मुल्तान तक पंजाब सारा पंजाब सी। महाराजा रणजीत सिंह के समय दौरान पंजाब दी सीमावां कित्थे सी, ईस्ट विच सतलुज नदी तक सी, ते वैस्ट विच जिहड़ी खैबर वास जिहड़ा पहाड़ियां ने उस तक सी। इस तों इलावा क्वेश्चन पॉइंट नंबर 20 की गल करिए, खैबर पास कित्थे स्थित है, तो पाकिस्तान अते अफगानिस्तान के बॉर्डर नूं है जिहड़ा उसनों आपां खैबर पास के नाम नाल जाणदे हां। तो जिवें अपना भारत ते पाकिस्तान का बॉर्डर है आपां उसनू रैड क्लिफ लाइन के नाम नाल जाणदे हां, जिवें पाकिस्तान ते अफगानिस्तान का बॉर्डर है उसनू आपां खैबर पास के नाम नाल जाणदे हां। पॉइंट नंबर 21 की गल करिए, 1857 के विद्रोह दौरान पंजाब दी सीमावां कित्थे तक फैलियां होईयां सी, पंजाब के एरिए दिल्ली भी इनकलूड होया सी। 1857 के टाइम जिहड़ा दिल्ली सी उसनू भी पंजाब विच ही इनकलूड कर लिया गया सी। 1901 लॉर्ड कर्जन ने नॉर्थ वैसट फ्रंटीयर प्रोविडेंस बना के पंजाब के दो हिस्से करवा दिते सी। हुण मेन जी के पंजाब की इतों स्टार्ट होंगी, 1901 की होया सी लॉर्ड कर्जन आया सी जिसने एक नॉर्थ वैसट फ्रंटीयर
ਪ੍ਰੋਵੀਡੈਂਸ ਤਿਆਰ ਕੀਤਾ ਅਤੇ ਜਿਸ ਦੇ ਦੌਰਾਨ ਉਹ ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਇਸ ਨੇ ਕੀ ਕੀਤਾ, ਪੰਜਾਬ ਦਾ ਮੈਪ ਦੇਖਿਆ ਅਤੇ ਉਸ ਵਿੱਚ ਇੰਦੂ ਸਰੋਵਰ ਆਪਣੀ ਸਿੰਧੂ ਨਦੀ ਲੱਭ ਲਈ। ਸਿੰਧੂ ਨਦੀ ਦਾ ਨੌਰਥ ਵੈਸਟ ਵਾਲਾ ਏਰੀਆ ਸੀ ਜਿਹੜਾ, ਉਸਨੂੰ ਫਰੰਟੀਅਰ ਪ੍ਰੋਵੀਡੈਂਸ ਵਿੱਚ ਪਾਤਾ ਅਤੇ ਇੱਧਰਲਾ ਏਰੀਆ ਸੀ ਜਿਹੜਾ ਉਹ ਪੰਜਾਬ ਘੋਸ਼ਿਤ ਕਰ ਦਿੱਤਾ। ਇਸ ਤੋਂ ਬਾਅਦ ਕੀ ਹੋਇਆ, 1911 ਵਿੱਚ ਪੰਜਾਬ ਵਿੱਚ ਲੋਰਡ ਹਾਰਡਿੰਗ ਆਇਆ ਅਤੇ ਉਸਨੇ ਪੰਜਾਬ ਦੇ ਏਰੀਆ ਵਿੱਚੋਂ ਦਿੱਲੀ ਨੂੰ ਅਲੱਗ ਕਰ ਦਿੱਤਾ। ਜਦੋਂ ਨੌਰਥ ਫਰੰਟੀਅਰ ਪ੍ਰੋਵੀਡੈਂਸ ਤਿਆਰ ਕੀਤਾ ਗਿਆ ਸੀ ਉਸ ਟਾਈਮ ਪੰਜਾਬ ਦੇ ਅੰਦਰ ਸੀ ਦਿੱਲੀ। ਅਤੇ ਇਸ ਤੋਂ ਬਾਅਦ 1911 ਵਿੱਚ ਲੋਰਡ ਹਾਰਡਿੰਗ ਆਇਆ ਅਤੇ ਉਸਨੇ ਪੰਜਾਬ ਵਿੱਚੋਂ ਜਿਹੜਾ ਆਪਣਾ ਦਿੱਲੀ ਇਨਕਲੂਡ ਸੀ ਦਿੱਲੀ ਨੂੰ ਅਲੱਗ ਕਰ ਦਿੱਤਾ, ਪੰਜਾਬ ਨੂੰ ਅਲੱਗ ਕਰ ਦਿੱਤਾ। ਇਸ ਕਰਕੇ ਦਿੱਲੀ ਨੂੰ ਭਾਰਤੀ ਰਾਜਧਾਨੀ ਬਣਾ ਦਿੱਤਾ ਸੀ। ਮਤਲਬ ਹੁਣ ਇੱਥੇ ਦੋ ਸਵਾਲ ਉੱਠਦੇ ਬਣਦੇ ਨੇ ਕਿ ਜਿਹੜਾ ਲੋਰਡ ਹਾਰਡਿੰਗ ਕਦੋਂ ਆਇਆ ਸੀ ਪੰਜਾਬ ਵਿੱਚ, ਤਾਂ 1911 ਵਿੱਚ ਆਇਆ ਸੀ, ਅਤੇ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਕਦੋਂ ਬਣਾਇਆ ਗਿਆ ਸੀ, 1911 ਵਿੱਚ ਹੀ ਬਣਾਇਆ ਗਿਆ ਸੀ। 1911 ਤੋਂ ਪਹਿਲਾਂ ਭਾਰਤ ਦੀ ਰਾਜਧਾਨੀ ਕਿਹੜੀ ਸੀ, ਕੋਲਕਾਤਾ ਸੀ। ਦਿੱਲੀ ਆਪਣੀ ਰਾਜਧਾਨੀ ਬਣਨ ਤੋਂ ਪਹਿਲਾਂ ਕੋਲਕਾਤਾ ਰਾਜਧਾਨੀ ਸੀ 1911 ਤੱਕ। 1911 ਈਸਵੀ ਵਿੱਚ ਦਿੱਲੀ ਆਪਣੀ ਰਾਜਧਾਨੀ ਬਣ ਗਈ ਸੀ। ਇਸ ਤੋਂ ਬਾਅਦ ਕੀ ਹੋਇਆ, 1947 ਵਿੱਚ ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ, ਅੱਧਾ ਪੰਜਾਬ ਪਾਕਿਸਤਾਨ ਚਲਾ ਗਿਆ। ਪੰਜਾਬ ਦੇ ਦੋ ਹਿੱਸੇ ਜਿਹੜੇ ਈਸਟ ਅਤੇ ਵੈਸਟਰਨ ਕਰ ਦਿੱਤੇ ਗਏ। ਈਸਟ ਨਾਲ ਜਿਹੜਾ ਪੰਜਾਬ ਉਹ ਭਾਰਤ ਵਿੱਚ ਹੈ ਅਤੇ ਵੈਸਟ ਨਾਲ ਜਿਹੜਾ ਉਹ ਪਾਕਿਸਤਾਨ ਵਿੱਚ ਪੰਜਾਬ ਚਲਾ ਗਿਆ। ਆਫਟਰ 1947 ਪੰਜਾਬ ਹੈਵ ਓਨਲੀ 13 ਜ਼ਿਲ੍ਹੇ। ਮਤਲਬ 1947 ਦੀ ਵੰਡ ਤੋਂ ਬਾਅਦ ਪੰਜਾਬ ਕੋਲ ਸਿਰਫ 13 ਜ਼ਿਲ੍ਹੇ ਰਹਿ ਗਏ ਸੀ। ਮਤਲਬ 68% ਪੰਜਾਬ ਪਾਕਿਸਤਾਨ ਚਲਾ ਗਿਆ ਸੀ ਅਤੇ 32% ਪੰਜਾਬ ਉਹ ਭਾਰਤ ਵਿੱਚ ਰਹਿ ਗਿਆ ਸੀ। ਐਂਡ 1947 ਦੀ ਵੰਡ ਵਿੱਚ ਵੰਡ ਤੋਂ ਬਾਅਦ ਪੰਜਾਬ ਨੂੰ 5 ਡਿਵੀਜ਼ਨਾਂ ਵਿੱਚ ਵੰਡਿਆ ਗਿਆ ਸੀ। ਪੁਆਇੰਟ ਨੰਬਰ 25 ਦੀ ਗੱਲ ਕਰੀਏ, ਪੰਜਾਬ ਵਿੱਚ ਪੈਪਸੂ ਦਾ ਗਠਨ ਕਦੋਂ ਹੋਇਆ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਕਾਫੀ ਵਾਰ ਐਗਜ਼ਾਮ ਵਿੱਚ ਹੀ ਰਿਪੀਟ ਹੁੰਦਾ। ਤਾਂ ਪੈਪਸੂ ਦਾ ਗਠਨ ਜਿਹੜਾ 15 ਜੁਲਾਈ 1948 ਈਸਵੀ ਵਿੱਚ ਪੈਪਸੂ ਦਾ ਗਠਨ ਹੋ ਚੁੱਕਿਆ ਸੀ। ਪੈਪਸੂ ਵਿੱਚ ਕਿਹੜੇ ਕਿਹੜੇ ਜਿਹੜੇ ਸਲਤਨਤ ਸ਼ਾਮਿਲ ਸੀ, ਮਤਲਬ ਕਿਹੜੇ ਕਿਹੜੇ ਜ਼ਿਲ੍ਹੇ ਸ਼ਾਮਿਲ ਸੀ? ਤਾਂ ਕਪੂਰਥਲਾ, ਕਲਸੀਆ, ਨਾਭਾ, ਨਾਲਾਗੜ੍ਹ, ਮਲੇਰਕੋਟਲਾ, ਪਟਿਆਲਾ, ਜੀਂਦ ਅਤੇ ਫਰੀਦਕੋਟ। ਇਹਨਾਂ 8 ਰਾਜ ਦੇ ਰਾਜਿਆਂ ਨੇ ਆਪਸ ਵਿੱਚ ਮਿਲ ਕੇ ਪੈਪਸੂ ਦਾ ਗਠਨ ਕੀਤਾ ਸੀ। ਯਾਦ ਰੱਖਿਓ, 8 ਜਿਹੜੇ ਰਾਜ ਸ਼ਾਮਿਲ ਸੀ, ਰਾਜ ਮਤਲਬ ਸਟੇਟ ਜ਼ਿਲ੍ਹੇ ਸ਼ਾਮਿਲ ਸੀ ਇਸ ਵਿੱਚ, ਤਾਂ ਪੰਜਾਬ ਐਂਡ ਈਸਟ ਪਟਿਆਲਾ ਸਟੇਟ ਯੂਨੀਅਨ ਇਸ ਦਾ ਫੁੱਲ ਫੋਰਮ ਐਗਜ਼ਾਮ ਵਿੱਚ ਪੁੱਛ ਲਿਆ ਜਾਂਦੀ ਹੈ। ਪੈਪਸੂ ਦੀ ਫੁੱਲ ਫੋਰਮ ਕੀ ਆ? ਪੰਜਾਬ ਐਂਡ ਈਸਟ ਪਟਿਆਲਾ ਸਟੇਟ ਯੂਨੀਅਨ। ਯਾਦ ਰੱਖਿਓ, ਕਾਫੀ ਇੰਪੋਰਟੈਂਟ ਪੁਆਇੰਟ ਹੈ ਇਹ। ਅਤੇ ਇਸ ਤੋਂ ਬਾਅਦ 20 ਅਗਸਤ 1948 ਵਿੱਚ ਪੰਜਾਬ ਨੇ ਓਫਿਸ਼ਲ ਗੌਰਮੈਂਟ ਬਣਾਈ ਅਤੇ ਉਸ ਸਮੇਂ ਪੰਜਾਬ ਦੇ ਪਹਿਲੇ CM ਜਿਹੜੇ ਬਣੇ ਸੀ, ਗਿਆਨ ਸਿੰਘ ਰੇਲੇਵਾਲ ਨੂੰ ਬਣਾਇਆ ਗਿਆ ਸੀ। ਮਤਲਬ ਹਾਲੇ ਸੰਵਿਧਾਨ ਆਪਣਾ ਲਾਗੂ ਨਹੀਂ ਹੋਇਆ ਸੀ ਪੰਜਾਬ ਵਿੱਚ, ਤਾਂ ਪੈਪਸੂ ਦਾ ਹੀ ਪਹਿਲਾਂ ਜਿਹੜਾ CM ਬਣਾਇਆ ਗਿਆ ਸੀ, ਤਾਂ ਪੈਪਸੂ ਵੱਲੋਂ ਬਣਾਏ ਗਏ ਸੀ CM ਗਿਆਨ ਸਿੰਘ ਰੇਲੇਵਾਲ। ਅਤੇ ਐਂਡ ਗਵਰਨਰ ਕੌਣ ਸੀ ਇਸਦਾ ਪੈਪਸੂ ਦਾ? ਮਹਾਰਾਜਾ ਯਾਦਵਿੰਦਰ ਸਿੰਘ। ਐਗਜ਼ਾਮ ਵਿੱਚ ਇਸ ਬਾਰੇ ਕਾਫੀ ਵਾਰ ਕੁਐਸਚਨ ਰਿਪੀਟ ਹੋ ਚੁੱਕਿਆ, ਜਾਂ ਪੈਪਸੂ ਦਾ ਰਾਜ ਪ੍ਰਮੁੱਖ ਪੁੱਛ ਲਿਆ ਜਾਵੇਗਾ, ਜਾਂ ਪੈਪਸੂ ਦਾ ਗਵਰਨਰ ਤੁਹਾਡੇ ਤੋਂ ਪੁੱਛ ਲਿਆ ਜਾਵੇਗਾ, ਤਾਂ ਮਹਾਰਾਜਾ ਯਾਦਵਿੰਦਰ ਸਿੰਘ। ਕਾਫੀ ਇੰਪੋਰਟੈਂਟ ਪੁਆਇੰਟ ਹੈ ਇਹ। ਇਸ ਤੋਂ ਬਾਅਦ 20 ਜੁਲਾਈ 1951 ਈਸਵੀ ਵਿੱਚ ਪੰਜਾਬ 'ਤੇ ਪ੍ਰੈਜ਼ੀਡੈਂਟ ਰੂਲ ਲਗਾਇਆ ਗਿਆ ਅਤੇ ਪੰਜਾਬ ਭਾਰਤ ਦਾ ਪਹਿਲਾ ਰਾਜ ਬਣਿਆ ਜਿਸ 'ਤੇ ਪ੍ਰੈਜ਼ੀਡੈਂਟ ਰੂਲ ਸੀ। ਐਗਜ਼ਾਮ ਵਿੱਚ ਇਹ ਪੁਆਇੰਟ ਵੀ ਕਾਫੀ ਵਾਰ ਪੁੱਛਿਆ ਜਾਂਦਾ ਹੈ ਕਿ ਭਾਰਤ ਵਿੱਚ ਸਭ ਤੋਂ ਪਹਿਲਾਂ ਪ੍ਰੈਜ਼ੀਡੈਂਟ ਰੂਲ, ਯਾਨੀ ਆਪਣਾ ਰਾਸ਼ਟਰਪਤੀ ਸ਼ਾਸਨ ਕਿਸ ਸਟੇਟ ਉੱਤੇ ਲਗਾਇਆ ਗਿਆ ਸੀ? ਤਾਂ ਪੰਜਾਬ 'ਤੇ ਲਗਾਇਆ ਗਿਆ ਸੀ, ਐਂਡ ਸਭ ਤੋਂ ਜ਼ਿਆਦਾ ਵਾਰ ਵੀ ਪੰਜਾਬ 'ਤੇ ਹੀ ਲੱਗਿਆ ਹੈ ਇਹ ਪ੍ਰੈਜ਼ੀਡੈਂਟ ਰੂਲ। ਓਕੇ ਦੋਸਤੋ, ਇਸ ਤੋਂ ਬਾਅਦ ਕੀ ਹੋਇਆ, 1966 ਵਿੱਚ ਪੰਜਾਬ ਇਹ ਸੂਬਾ ਮੂਵਮੈਂਟ ਉੱਠੀ ਅਤੇ ਪੰਜਾਬ 3 ਹਿੱਸਿਆਂ ਵਿੱਚ ਵੰਡਿਆ ਗਿਆ। 1966 ਤੋਂ ਪਹਿਲਾਂ ਜਿਹੜਾ ਪੰਜਾਬ ਵਿੱਚ ਜਿਹੜਾ ਹਿਮਾਚਲ ਅਤੇ ਹਰਿਆਣਾ ਵੀ ਸ਼ਾਮਿਲ ਸੀ, ਹੁਣ ਪੰਜਾਬ ਇਹ ਸੂਬਾ ਅਲੱਗ ਸੂਬੇ ਦੀ ਡਿਮਾਂਡ ਕੀਤੀ, ਤਾਂ ਹਿਮਾਚਲ ਅਲੱਗ ਕਰ ਦਿੱਤਾ ਗਿਆ, ਪੰਜਾਬ ਅਲੱਗ ਕਰ ਦਿੱਤਾ ਗਿਆ ਅਤੇ ਹਰਿਆਣਾ ਅਲੱਗ ਕਰ ਦਿੱਤਾ ਗਿਆ। ਐਗਜ਼ਾਮ ਵਿੱਚ ਇਹ ਪੁਆਇੰਟ ਪੁੱਛਿਆ ਜਾ ਸਕਦਾ ਹੈ ਕਿ ਪੰਜਾਬ ਇਹ ਸੂਬਾ ਮੂਵਮੈਂਟ ਕਦੋਂ ਉੱਠੀ ਸੀ? ਤਾਂ 1966 ਤੁਸੀਂ ਯਾਦ ਰੱਖਣਾ, ਇਸ ਮੂਵਮੈਂਟ ਵਿੱਚ ਕੀ ਸੀ, ਅਲੱਗ ਪੰਜਾਬ ਦੀ ਡਿਮਾਂਡ ਸੀ ਅਤੇ ਹਿਮਾਚਲ ਨੂੰ ਅਲੱਗ ਕਰ ਦਿੱਤਾ ਗਿਆ, ਪੰਜਾਬ ਵਿੱਚੋਂ ਹਰਿਆਣੇ ਨੂੰ ਵੀ ਅਲੱਗ ਕਰ ਦਿੱਤਾ ਗਿਆ। ਅਤੇ ਪੁਆਇੰਟ ਨੰਬਰ 26 ਦੀ ਗੱਲ ਕਰੀਏ, 2021 ਦੇ ਪੰਜਾਬ ਵਿੱਚ ਟੋਟਲ 5 ਡਿਵੀਜ਼ਨ ਨੇ ਅਤੇ 23 ਡਿਸਟ੍ਰਿਕਟ ਨੇ, ਠੀਕ ਹੈ। ਆਪਾਂ ਡਿਵੀਜ਼ਨ ਦੀ ਗੱਲ ਕਰੀਏ ਤਾਂ ਫਸਟ ਡਿਵੀਜ਼ਨ ਹੈ ਜਿਹੜੀ ਜਲੰਧਰ ਡਿਵੀਜ਼ਨ ਹੈ, ਉਸ ਵਿੱਚ ਕਿਹੜੇ ਡਿਸਟ੍ਰਿਕਟ ਆਉਂਦੇ ਨੇ? ਪਠਾਨਕੋਟ ਹੈ, ਅਤੇ ਗੁਰਦਾਸਪੁਰ ਹੈ, ਅੰਮ੍ਰਿਤਸਰ ਹੈ, ਤਰਨ ਤਾਰਨ ਹੈ, ਜਲੰਧਰ ਹੈ ਅਤੇ ਹੁਸ਼ਿਆਰਪੁਰ। ਅਤੇ ਸੈਕਿੰਡ ਆਪਣੀ ਡਿਵੀਜ਼ਨ ਦੀ ਗੱਲ ਕਰੀਏ, ਰੋਪੜ ਹੈ, ਰੋਪੜ ਡਿਵੀਜ਼ਨ ਹੈ, ਉਸ ਵਿੱਚ ਨਵਾਂਸ਼ਹਿਰ ਹੈ, SAS ਨਗਰ ਹੈ ਅਤੇ ਮੋਹਾਲੀ ਹੈ। ਅਤੇ ਇਸ ਤੋਂ ਇਲਾਵਾ ਥਰਡ ਡਿਵੀਜ਼ਨ ਦੀ ਗੱਲ ਕਰੀਏ, ਪਟਿਆਲਾ ਡਿਵੀਜ਼ਨ ਵਿੱਚ ਕਿਹੜੇ ਕਿਹੜੇ ਡਿਸਟ੍ਰਿਕਟ ਨੇ? ਲੁਧਿਆਣਾ, ਫਤਿਹਗੜ੍ਹ, ਪਟਿਆਲਾ, ਸੰਗਰੂਰ, ਬਰਨਾਲਾ ਅਤੇ ਮਲੇਰਕੋਟਲਾ। ਇਸ ਤੋਂ ਬਾਅਦ ਫਰੀਦਕੋਟ ਡਿਵੀਜ਼ਨ ਹੈ,
ਫਰੀਦਕੋਟ ਵਿੱਚ ਤਿੰਨ ਡਿਸਟ੍ਰਿਕਟ ਨੇ, ਫਰੀਦਕੋਟ, ਬਠਿੰਡਾ ਅਤੇ ਮਾਨਸਾ। ਇਸ ਤੋਂ ਬਾਅਦ ਫਿਫਥ ਨੰਬਰ ਦੀ ਗੱਲ ਕਰੀਏ ਫਿਰੋਜ਼ਪੁਰ ਹੈ, ਤਾਂ ਫਿਰੋਜ਼ਪੁਰ ਵਿੱਚ ਫਿਰੋਜ਼ਪੁਰ, ਮੋਗਾ ਅਤੇ ਮੁਕਤਸਰ ਅਤੇ ਫਾਜ਼ਿਲਕਾ, ਇਹ ਚਾਰ ਜ਼ਿਲ੍ਹੇ ਨੇ। ਅਤੇ ਇਸ ਤੋਂ ਇਲਾਵਾ ਇੱਥੇ ਤੁਸੀਂ ਮੈਪ ਵਿੱਚ ਸਮਝ ਸਕਦੇ ਹੋ ਇਹ ਪੰਜਾਬ ਦਾ ਮੈਪ ਹੈ। ਡਿਵੀਜ਼ਨ ਨੰਬਰ 1 ਜਲੰਧਰ, ਜਲੰਧਰ ਨੇ ਇੰਨਾ ਉੱਪਰਲਾ ਹਿੱਸਾ ਘੇਰਿਆ ਹੋਇਆ। ਡਿਵੀਜ਼ਨ ਨੰਬਰ 2 ਰੋਪੜ, ਰੋਪੜ ਨੇ ਸਭ ਤੋਂ ਘੱਟ ਹਿੱਸਾ ਘੇਰਿਆ ਹੋਇਆ। ਇਸ ਤੋਂ ਬਾਅਦ ਡਿਵੀਜ਼ਨ ਨੰਬਰ 3 ਪਟਿਆਲਾ, ਪਟਿਆਲਾ ਨੇ ਸਭ ਤੋਂ ਜ਼ਿਆਦਾ ਉਹ ਏਰੀਆ ਘੇਰਿਆ ਹੋਇਆ। ਅਤੇ ਇਸ ਤੋਂ ਬਾਅਦ ਫਰੀਦਕੋਟ ਅਤੇ ਫਿਰੋਜ਼ਪੁਰ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਇਗਜ਼ਾਮ ਵਿੱਚ ਤੁਹਾਡੇ ਤੋਂ ਕੁਐਸਚਨ ਪੁੱਛਿਆ ਜਾ ਸਕਦਾ ਹੈ ਕਿ ਅਜੋਕੇ ਪੰਜਾਬ ਵਿੱਚ ਕਿੰਨੀ ਡਿਵੀਜ਼ਨ ਨੇ, ਤਾਂ 5 ਡਿਵੀਜ਼ਨ ਯਾਦ ਰੱਖਿਓ ਅਤੇ 23 ਜ਼ਿਲ੍ਹੇ ਨੇ। ਓਕੇ ਦੋਸਤੋ, ਹੁਣ ਅੱਗੇ ਗੱਲ ਕਰੀਏ, ਜਿਹੜਾ ਆਪਣਾ ਮਲੇਰਕੋਟਲਾ ਬਣਿਆ ਹੈ, ਇਹ 23ਵਾਂ ਜ਼ਿਲ੍ਹਾ ਬਣਿਆ ਹੈ, ਨਵਾਂ ਜ਼ਿਲ੍ਹਾ ਬਣਿਆ ਹੈ, ਮਤਲਬ ਕਿ ਨਵਾਂ ਬਣਿਆ ਇਹ। ਅਤੇ ਕਿਹੜੇ ਡਿਵੀਜ਼ਨ ਵਿੱਚ ਬਣਿਆ ਇਹ? ਪਟਿਆਲਾ ਡਿਵੀਜ਼ਨ ਵਿੱਚ ਬਣਿਆ। ਇਗਜ਼ਾਮ ਵਿੱਚ ਤੁਹਾਡੇ ਤੋਂ ਪੁੱਛਿਆ ਜਾਂਦਾ ਕਿ ਪੰਜਾਬ ਵਿੱਚ ਕਿਹੜਾ 23ਵਾਂ ਜ਼ਿਲ੍ਹਾ ਬਣਿਆ ਹੈ, ਤਾਂ ਯਾਦ ਰੱਖੋ ਮਲੇਰਕੋਟਲਾ ਬਣਿਆ। ਜਾਂ ਇਗਜ਼ਾਮ ਵਿੱਚ ਪੁੱਛਿਆ ਜਾ ਸਕਦਾ ਹੈ ਕਿ ਕਿਹੜੇ ਡਿਵੀਜ਼ਨ ਵਿੱਚ ਮਲੇਰਕੋਟਲਾ 23ਵਾਂ ਜ਼ਿਲ੍ਹਾ ਬਣਿਆ ਹੈ, ਤਾਂ ਪਟਿਆਲਾ ਡਿਵੀਜ਼ਨ ਵਿੱਚ ਬਣਿਆ ਹੈ। ਇੱਥੇ ਤੁਸੀਂ ਪਟਿਆਲਾ ਡਿਵੀਜ਼ਨ ਦਾ ਮੈਪ ਦੇਖ ਸਕਦੇ ਹੋ, ਇਹ ਪਟਿਆਲਾ ਦਾ ਮੈਪ ਹੈ। ਕਿੱਥੇ ਬਣਿਆ ਮਲੇਰਕੋਟਲਾ? ਜਮ੍ਹਾਂ ਵਿਚਾਲੇ ਬਣਿਆ ਹੈ, ਲੁਧਿਆਣਾ, ਫਤਿਹਗੜ੍ਹ, ਪਟਿਆਲਾ, ਸੰਗਰੂਰ ਅਤੇ ਬਰਨਾਲਾ ਦੇ ਜਮ੍ਹਾਂ ਵਿਚਾਲੇ ਸੈਂਟਰ 'ਤੇ ਮਲੇਰਕੋਟਲਾ ਬਣਾਇਆ ਗਿਆ ਹੈ। ਐਂਡ ਇਸ ਤੋਂ ਬਾਅਦ ਗੱਲ ਕਰੀਏ ਪੰਜਾਬ ਨੂੰ ਨਦੀਆਂ ਦੇ ਬੇਸ 'ਤੇ ਕਿਵੇਂ ਵੰਡਿਆ ਗਿਆ, ਤਾਂ ਮਾਝਾ, ਮਾਲਵਾ, ਦੁਆਬਾ ਏਰੀਆ ਦਾ ਨਾਮ ਦਿੱਤਾ ਗਿਆ, ਨਦੀਆਂ ਦੇ ਬੇਸ 'ਤੇ ਦਿੱਤਾ ਗਿਆ। ਮਾਝੇ ਵਿੱਚ ਕਿੰਨੇ? 4 ਜ਼ਿਲ੍ਹੇ ਆਉਂਦੇ ਨੇ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨ ਤਾਰਨ। ਅਤੇ ਦੁਆਬਾ ਵਿੱਚ ਵੀ 4 ਜ਼ਿਲ੍ਹੇ ਆਉਂਦੇ ਨੇ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਨਵਾਂਸ਼ਹਿਰ। ਅਤੇ ਮਾਲਵਾ ਵਿੱਚ 15 ਜ਼ਿਲ੍ਹੇ ਆਉਂਦੇ ਨੇ, ਬਾਕੀ ਜਿਹੜੇ ਬਚ ਗਏ ਤੁਸੀਂ ਕਾਊਂਟ ਕਰ ਲਓ ਕਿਹੜੇ 15 ਜ਼ਿਲ੍ਹੇ ਬਚ ਕੇ। ਸਭ ਤੋਂ ਜ਼ਿਆਦਾ ਜਿਹੜੀ ਮਾਲਵੇ ਜ਼ਿਲ੍ਹੇ ਵਿੱਚ ਆਉਂਦੇ ਨੇ। ਇਗਜ਼ਾਮ ਵਿੱਚ ਪੁਆਇੰਟ ਇਹ ਪੁੱਛੇ ਜਾਂਦੇ ਨੇ ਕਿ ਮਾਝੇ ਏਰੀਏ ਵਿੱਚ ਕਿੰਨੇ ਜ਼ਿਲ੍ਹੇ ਇਨਕਲੂਡ ਨੇ, ਤਾਂ 4, ਬਸ ਦੁਆਬਾ ਵਿੱਚ ਵੀ 4 ਨੇ ਅਤੇ ਮਾਲਵੇ ਵਿੱਚ 15 ਨੇ। ਤੁਸੀਂ ਇੰਨਾ ਯਾਦ ਰੱਖਣਾ, ਨਾਮ ਤੁਹਾਡੇ ਤੋਂ ਨਹੀਂ ਪੁੱਛੇ ਜਾਣਗੇ। ਅਤੇ ਇੱਥੇ ਤੁਸੀਂ ਆਪਾਂ ਦੇਖ ਸਕਦੇ ਹੋ ਕਿ ਮਾਝਾ ਏਰੀਆ ਅਤੇ ਦੁਆਬਾ ਏਰੀਆ ਅਤੇ ਮਾਲਵਾ ਏਰੀਆ ਮੈਪ ਵਿੱਚ ਕਿਵੇਂ ਵੰਡਿਆ ਹੋਇਆ ਹੈ। ਇਹ ਜਾਂਦੀ ਆਪਣੀ ਸਭ ਤੋਂ ਉੱਪਰ ਦੇਖ ਸਕਦੇ ਹੋ, ਇੱਥੇ ਤੁਸੀਂ ਰਾਵੀ ਨਦੀ ਅਤੇ ਬਿਆਸ ਨਦੀ ਦੇ ਵਿਚਕਾਰਲੇ ਏਰੀਏ ਨੂੰ ਜਿਹੜਾ ਆਪਾਂ ਮਾਝਾ ਵਿੱਚ ਡਿਵਾਈਡ ਕਰ ਦਿੱਤਾ। ਇਸ ਤੋਂ ਇਲਾਵਾ ਜਿਹੜਾ ਬਿਆਸ ਨਦੀ ਅਤੇ ਸਤਲੁਜ ਨਦੀ ਦੇ ਵਿਚਾਲੇ ਏਰੀਏ ਨੂੰ ਆਪਾਂ ਦੁਆਬਾ ਏਰੀਆ ਦਾ ਨਾਮ ਦਿੱਤਾ। ਇਸ ਤੋਂ ਇਲਾਵਾ ਸਤਲੁਜ ਨਦੀ ਅਤੇ ਘੱਗਰ ਦੇ ਏਰੀਏ ਨੂੰ ਮਾਲਵਾ ਦਾ ਨਾਮ ਦੇ ਦਿੱਤਾ ਗਿਆ। ਓਕੇ ਦੋਸਤੋ, ਇਗਜ਼ਾਮ ਵਿੱਚ ਇਹ ਪੁਆਇੰਟ ਪੁੱਛੇ ਜਾਂਦੇ ਨੇ, ਰਾਵੀ ਅਤੇ ਬਿਆਸ ਵਿਚਕਾਰਲੇ ਹਿੱਸੇ ਨੂੰ ਕੀ ਕਿਹਾ ਜਾਂਦਾ ਹੈ, ਤਾਂ ਯਾਦ ਰੱਖਿਓ ਮਾਝਾ ਕਿਹਾ ਜਾਂਦਾ ਹੈ। ਬਿਆਸ ਅਤੇ ਸਤਲੁਜ ਦੇ ਵਿਚਕਾਰਲੇ ਹਿੱਸੇ ਨੂੰ ਕੀ ਕਿਹਾ ਜਾਂਦਾ ਹੈ, ਤਾਂ ਦੁਆਬਾ ਕਿਹਾ ਜਾਂਦਾ। ਸਤਲੁਜ ਅਤੇ ਘੱਗਰ ਵਿਚਕਾਰਲੇ ਹਿੱਸੇ ਨੂੰ ਕੀ ਕਿਹਾ ਜਾਂਦਾ? ਮਾਲਵਾ ਕਿਹਾ ਜਾਂਦਾ। ਸਭ ਤੋਂ ਜ਼ਿਆਦਾ ਜਨਸੰਖਿਆ ਮਾਲਵਾ ਖੇਤਰ ਵਿੱਚ ਹੈ, ਇਹ ਪੁਆਇੰਟ ਯਾਦ ਰੱਖੋ। ਸਭ ਤੋਂ ਜ਼ਿਆਦਾ ਫਰਟੀਲਾਈਟ ਯਾਨੀ ਖੇਤੀ ਯੋਗ ਭੂਮੀ ਮਾਝਾ ਖੇਤਰ ਵਿੱਚ ਹੈ। ਅੱਜ ਦਾ ਪੰਜਾਬ ਇੰਦੂਸ਼ ਅਤੇ ਯਮੁਨਾ, ਸਿੰਧੂ ਅਤੇ ਯਮੁਨਾ ਨਦੀ ਦੇ ਵਿਚਕਾਰ ਹੈ। ਪੰਜਾਬ ਦੇ ਨੌਰਥ ਵਿੱਚ ਹਿਮਾਲਿਆ ਨੇ ਅਤੇ ਸਾਊਥ ਵਿੱਚ ਰਾਜਸਥਾਨ ਦੇ ਮਾਰੂਥਲ ਨੇ। ਇਸ ਤੋਂ ਇਲਾਵਾ ਪੁਆਇੰਟ ਨੰਬਰ 8 ਦੀ ਗੱਲ ਕਰੀਏ, ਜੀਓਗ੍ਰਾਫਿਕਲ ਪੰਜਾਬ ਨੂੰ 3 ਭਾਗਾਂ ਵਿੱਚ ਵੰਡਿਆ ਗਿਆ ਹੈ, ਹਿਮਾਲਿਆ ਐਂਡ ਨੌਰਥ ਵੈਸਟਰਨ ਮਾਊਂਟੇਨਸ, ਸਬ ਮਾਊਂਟੇਨ ਰੀਜਨ ਐਂਡ ਪਲੇਨਸ। ਅਤੇ ਹਿਮਾਲਿਆ ਐਂਡ ਨੌਰਥ ਵੈਸਟਰਨ ਮਾਊਂਟੇਨਸ ਬਾਰੇ ਗੱਲ ਕਰੀਏ, ਤਾਂ ਹਿਮਾਲਿਆ ਦੀ ਵਿੜਤ ਜਿਹੜੀ ਉਹ 250 ਤੋਂ ਲੈ ਕੇ 350 ਕਿਲੋਮੀਟਰ ਤੱਕ ਹੈ। ਅਤੇ ਇਹ ਹਿਮਾਲਿਆ ਜਿਹੜੇ ਇਹ 3 ਪਾਰਟ ਵਿੱਚ ਡਿਵਾਈਡ ਨੇ, ਗ੍ਰੇਟਰ ਹਿਮਾਲਿਆ ਅਤੇ ਜਿਸ ਨੂੰ ਆਪਾਂ ਹਿਮਾਦਰੀ ਦੇ ਨਾਮ ਨਾਲ ਵੀ ਜਾਣਦੇ ਹਾਂ, ਇਸ ਤੋਂ ਇਲਾਵਾ ਮਿਡਲ ਹਿਮਾਲਿਆ ਜਿਸ ਨੂੰ ਆਪਾਂ ਹਿਮਾਚਲ ਦੇ ਨਾਮ ਨਾਲ ਜਾਣਦੇ ਹਾਂ, ਅਤੇ ਇਸ ਤੋਂ ਇਲਾਵਾ ਆਊਟਰ ਹਿਮਾਲਿਆ ਇਸ ਨੂੰ ਆਪਾਂ ਸ਼ਿਵਾਲਿਕ ਦੇ ਨਾਮ ਨਾਲ ਜਾਣਦੇ ਹਾਂ। ਐਂਡ ਇਸ ਤੋਂ ਬਾਅਦ ਸਬ ਮਾਊਂਟੇਨਸ ਦੀ ਗੱਲ ਕਰੀਏ, ਸ਼ਿਵਾਲਿਕ ਹਿਲਸ ਹੋਈ, ਜਿਵੇਂ ਇਹ ਈਸਟਰਨ ਪਾਰਟ ਆਫ ਜੈਹਲਮ, ਮਤਲਬ ਜੈਹਲਮ ਦੇ ਈਸਟ ਵੱਲੋਂ ਇਹ ਸ਼ੁਰੂ ਹੁੰਦੀ ਹੈ ਅਤੇ ਨੌਰਥ ਪਾਰਟ ਆਫ ਰੋਪੜ ਤੱਕ ਇਹ ਫੈਲਿਆ ਹੋਇਆ ਹੈ। ਮਤਲਬ ਜੇਹਲਮ ਨਦੀ ਦੇ ਈਸਟ ਤੋਂ ਸਟਾਰਟ ਹੋ ਕੇ ਰੋਪੜ ਦੇ ਨੌਰਥ ਤੱਕ ਇਹ ਫੈਲਿਆ ਹੋਇਆ ਹੈ। ਨੌਰਥ ਪਾਰਟ ਆਫ ਗੁਰਦਾਸਪੁਰ ਐਂਡ ਹੁਸ਼ਿਆਰਪੁਰ ਵਿੱਚ ਜਿਹੜੀ ਕਿ ਮਿੱਟੀ ਰੇਤਲੀ ਪਾਈ ਜਾਂਦੀ ਹੈ, ਮਤਲਬ ਕਿ ਉਸ ਰੋਪੜ ਅਤੇ ਜੇਹਲਮ ਦੇ ਵਿਚਕਾਰਲੇ ਹਿੱਸੇ ਨੂੰ ਜਿਹੜਾ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਏਰੀਆ ਉਸ ਵਿੱਚ ਪੈਂਦੇ ਨੇ, ਅਤੇ ਉੱਥੇ ਮਿੱਟੀ ਅਤੇ ਮਿੱਟੀ ਰੇਤਲੀ ਅਤੇ ਪੱਥਰੀ ਕਿਸਮ ਦੀ ਪਾਈ ਜਾਂਦੀ, ਇਸ ਕਰਕੇ ਉਪਜ ਘੱਟ ਹੁੰਦੀ ਹੈ। ਹੁਣ ਇਗਜ਼ਾਮ ਵਿੱਚ ਤੁਹਾਡੇ ਤੋਂ ਇਸ ਵਿੱਚ ਪੁਆਇੰਟ ਪੁੱਛਿਆ ਜਾ ਸਕਦਾ, ਮਿੱਟੀ ਬਾਰੇ ਪੁੱਛਿਆ ਜਾ ਸਕਦਾ ਕਿ ਰੇਤਲੀ ਅਤੇ ਪੱਥਰੀ ਮਿੱਟੀ ਪੰਜਾਬ ਦੇ ਕਿਸ ਹਿੱਸੇ ਵਿੱਚ ਪਾਈ ਜਾਂਦੀ ਹੈ, ਤਾਂ ਤੁਸੀਂ ਯਾਦ ਰੱਖੋ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜਾਂ ਰੋਪੜ ਜ਼ਿਲ੍ਹੇ ਵਿੱਚ ਜਿਹੜੀ ਅਨਉਪਜਾਊ ਮਿੱਟੀ ਪਾਈ ਜਾਂਦੀ ਹੈ। ਇਸ ਤੋਂ ਬਾਅਦ ਪਲੇਨ ਯਾਨੀ ਮੈਦਾਨੀ ਖੇਤਰ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ 5 ਹਿੱਸਿਆਂ ਵਿੱਚ ਮੈਦਾਨੀ ਖੇਤਰ ਵੰਡੇ ਹੋਏ ਨੇ, ਬਿਸਤ ਬਿਟਵੀਨ ਬਿਆਸ ਐਂਡ ਸਤਲੁਜ। ਇੱਥੇ ਤੁਸੀਂ ਨਾਮ ਪੜ੍ਹ ਸਕਦੇ ਹੋ, ਬਿਸਤ BI ਮਤਲਬ ਬਿਆਸ, ST ਯਾਨੀ ਸਤਲੁਜ, ਮਤਲਬ ਦੋ ਨਦੀਆਂ ਦੇ ਨਾਮ ਜੋੜ ਕੇ ਇੱਕ ਵਰਡ ਬਣਾਇਆ ਗਿਆ ਹੈ। ਜਿਵੇਂ ਬਾਰੀ ਮਾਝਾ ਏਰੀਆ ਨੂੰ ਬਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਤੋਂ ਇਲਾਵਾ ਰਚਨਾ, ਰਾਵੀ ਅਤੇ ਚਿਨਾਬ
ਚਿਨਾਬ ਅਤੇ ਜਹਿਲਮ, ਸਿੰਧ ਸਾਗਰ, ਜਹਿਲਮ ਅਤੇ ਸਿੰਧ ਯਾਨੀ ਇੰਦੂਸ ਰਿਵਰ ਬਾਰੇ ਇਸ ਦਾ ਮੋਸਟ ਫਰਟੀਲਾਈਟ ਉਪਜਾਊ ਲਈ ਮਾਝਾ ਏਰੀਆ ਹੈ। ਇਗਜ਼ਾਮ ਵਿੱਚ ਪੁੱਛਿਆ ਜਾਂਦਾ ਸਭ ਤੋਂ ਉਪਜਾਊ ਪੰਜਾਬ ਵਿੱਚ ਕਿਹੜਾ ਖੇਤਰ ਹੈ, ਉਹ ਮਾਝਾ ਏਰੀਆ ਹੈ। ਅਤੇ ਮਾਲਵਾ ਖੇਤਰ ਬਾਰੇ ਪੁੱਛਿਆ ਜਾਵੇ ਤਾਂ ਸਤਲੁਜ ਐਂਡ ਘੱਗਰ ਵਿਚਕਾਰਲੇ ਏਰੀਏ ਨੂੰ ਮਾਲਵਾ ਕਿਹਾ ਜਾਂਦਾ ਐਂਡ ਬਾਂਗਰ ਜਿਸ ਨੂੰ ਆਪਾਂ ਹਰਿਆਣਾ ਦੇ ਨਾਮ ਨਾਲ ਜਾਣਦੇ ਹਾਂ ਇਸ ਨੂੰ ਬਾਂਗਰ ਕਹਿ ਦਿੰਦੇ ਹਾਂ, ਘੱਗਰ ਅਤੇ ਯਮੁਨਾ ਦੇ ਏਰੀਏ ਨੂੰ ਬਾਂਗਰ ਕਿਹਾ ਜਾਂਦਾ ਹੈ। ਓਕੇ ਦੋਸਤੋ, ਇਸ ਤੋਂ ਬਾਅਦ ਹੈ ਜਿਹੜਾ ਕਿ ਪੰਜਾਬ ਵਿੱਚ ਲੋਧੀ ਵੰਸ਼ ਦੀ ਇੰਟਰੀ ਹੋ ਜਾਂਦੀ ਹੈ, ਇਸ ਬਾਰੇ ਇਸ PDF ਵਿੱਚ ਇੰਕਲੂਡ ਹੈ। ਇਸ ਬਾਰੇ ਆਪਾਂ ਨੈਕਸਟ ਵੀਡੀਓ ਵਿੱਚ ਕਵਰ ਕਰਾਂਗੇ। ਹੁਣ ਤੁਸੀਂ ਮੈਨੂੰ ਵੀਡੀਓ ਵਿੱਚ ਕਮੈਂਟ ਕਰਕੇ ਦੱਸ ਦਿਓ ਕਿ ਤੁਸੀਂ ਇਸ ਤਰੀਕੇ ਨਾਲ ਕੰਫਰਟੇਬਲ ਹੋ ਸਟੱਡੀ ਕਰਨ ਵਿੱਚ ਜਾਂ ਨਹੀਂ। ਐਂਡ ਜੇ ਤੁਸੀਂ ਇਹ PDF ਫਾਈਲ ਮੇਰੇ ਤੋਂ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵਟਸਐਪ ਗਰੁੱਪ ਲਿੰਕ ਹੈ, ਉਸਨੂੰ ਜਾ ਕੇ ਜੁਆਇਨ ਕਰ ਲਓ ਤਾਂ ਤੁਹਾਨੂੰ ਉਸ ਗਰੁੱਪ ਵਿੱਚ ਇਹ PDF ਫਾਈਲ ਪ੍ਰੋਵਾਈਡ ਹੋ ਜਾਵੇਗੀ। ਐਂਡ ਜੇ ਇਹ ਵੀਡੀਓ ਬੈਨੀਫਿਸ਼ੀਅਲ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ।